हाँ जी, उधर साडा ग्राउंड का जिहड़ा काम था वो थोड़ा जिहा अद्धे विचाले रह गया था। अज ग्राउंड दोबारा मॉडिफाई करता, हाली अज निबड़ जू ग्राउंड का काम। अज इन पूरा ग्राउंड पूरा मिण हो गया, जिहड़ा ग्राउंड पूरा मिणता, बस नैट कसण ते रह गया। नैट च तार तूर पै गई, थोड़ा जिहा पोलां दी कसाई करनी है। ਇੱਧਰ ਬੰਦਾ ਇਹਦੇ ਡੈਡੀ ਦੀ ਰਿਟਾਇਰਮੈਂਟ ਹੋ ਗਈ, ਸਰਕਾਰ ਨੂੰ ਜਿੰਨਾ ਲੁੱਟਣਾ ਤਾਂ ਲੁੱਟਣ ਦੇ ਬਾਅਦ ਫਿਰ ਆਪਣੀ ਗਾਦਪੁਰ ਅੱਜ ਪਹੁੰਚ ਚੁੱਕੇ ਨੇ ਅਸੀਂ ਦੁਬਾਰੇ ਆਪਣੇ ਆਈ ਤੇ ਆ ਗਏ। ਬਾਕੀ ਸਾਡਾ ਉਧਰ ਗਰਾਊਂਡ ਜਿਹੜਾ ਰਹਿ ਗਿਆ ਤਾਂ ਥੋੜਾ ਜਿਹਾ ਦੁਬਾਰੇ ਕੀਤਾ ਹੈ ਅੱਜ ਕੰਪਲੀਟ, ਮਤਲਬ ਅਸੀਂ ਜਗ੍ਹਾ ਹੀ ਚੇਂਜ ਕਰਤੀ, ਥੋੜੀ ਜਗ੍ਹਾ ਉੱਪਰ ਥੱਲੇ ਦੀ ਜਗ੍ਹਾ ਕਰਤੀ, ਇੱਕ ਲੈਵਲ ਪਰ ਆ ਗਏ। ਨੈਟ ਸਾਨੂੰ ਜਿਹੜਾ ਇੱਕ ਬੰਦੇ ਨੇ ਕਿਸੇ ਨੇ ਸਪਾਂਸਰ ਕਰਤਾ, ਨੈਟ ਸਾਨੂੰ ਨਵਾਂ ਮਿਲ ਗਿਆ ਹੁਣ। ਦੁਬਾਰਾ ਸਪਾਂਸਰ ਕੀਤਾ ਗਿਆ, ਉਹ ਭੁੱਲ ਗਏ ਸੀਗੇ। ਚਲੋ ਬਸ ਕੋਈ ਨੀ, ਦਸ ਦਸ कल दी वीडियो विच प्रैक्टिस शुरू हो जानी। इत्थे एक चीज होर है, ग्राउंड बनिया नहीं पहला, एक प्रोग्राम होर आ गया साडे मित्र अन्ना, पैसा मिल गया चौ चौ च, एक तां भो कहिंदे ने उदन पारे रिटायरमेंट, एक होर रखता ਅਗਲੇ ਬੁੱਧਵਾਰ ਨੂੰ। ਵੀਰ ਗਿਆਨੀ ਧਿਆਨੀ ਟੱਬਰ ਹੈ ਸਾਡਾ, ਅਗਲੇ ਬੁੱਧਵਾਰ ਨੂੰ ਭੋਗ ਹੋਰ ਰੱਖਦਾ, ਬਸ ਪਾਠ ਹੋਈ ਜਾਂਦਾ ਸਾਰੀ ਦਿਹਾੜੀ ਘਰ। ਐਨੇ ਅਗਲੇ ਬੁੱਧਵਾਰ ਨੂੰ ਭੋਗ ਹੋਰ ਰੱਖਦਾ, ਇੱਕ ਪ੍ਰੋਗਰਾਮ ਜੱਟ ਨਾਲ ਦੋਹੇ ਦਿਨ ਇਕੱਠੇ ਹੀ ਨਾ ਕਰ ਲਿਓ। ਹਾਂ ਜੱਟ ਨੂੰ ਵੀ ਦੱਸ ਦਿਓ ਕਿਤੇ ਸਾਡਾ ਖਾਣਾ ਪੀਣਾ ਔਖਾ ਹੋ ਜਾਵੇ, ਜੱਟ ਨੂੰ ਦੱਸਿਆ ਰੱਖ ਦੇ ਐ, ਤੂੰ ਤਾਂ ਪਰ ਰੱਖ ਲਓ ਯਾਰ, ਛੁੱਟੀ ਜਲਦੀ ਰੱਖੀ ਦਾ ਹੁੰਦਾ। ਇੱਧਰ ਜ਼ੋਰ ਦਿਖਾਇਆ ਜਾ ਰਿਹਾ ਬਈ, ਇਹ ਬੰਦੇ ਨੇ 20 ਸਬਸਕ੍ਰਾਈਬਰ ਕਰਾਏ, ਇੱਧਰ 4-5 ਤੁਸੀਂ ਕਰਾਇਆ ਕੋਈ ਆਪਣੇ ਫੋਨ ਪਰ ਤੇ ਕਰਿਆ, ਕੋਈ ਕਿਆ ਫਾਇਦਾ ਤੁਹਾਡਾ ਯਾਰ, ਮੈਂ 100 ਕਰਾਉਂਗਾ ਜਿੱਦਣ ਮੇਰਾ 100 ਹੋ ਗਿਆ। ਤੈਂ ਸਬਸਕ੍ਰਾਈਬਰ ਉਹ ਬੰਦੇ ਨੇ ਆਪਣੇ ਫੋਨ 'ਚ ਤੇ ਵੀ ਨਹੀਂ ਕਰਿਆ, 8-9 ਕਰਾਏ ਨੇ 8-9 ਉਹ ਬੰਦੇ, ਉਹਨੇ 100 ਹੋਗਾ ਪਾਰਟੀ ਆ, ਉਹ 4-5 ਦਾ ਅਸੀਂ ਕਰਦੇ ਨੇ ਉਹ ਕਰੇ ਬੰਦੇ, ਜਣੀ ਕੇ ਗੱਲ ਆਏ ਆ ਵੀ ਜਿਹੜਾ ਉਹ ਬੰਦਾ ਹੈ ਨਾ ਉਹਨੇ ਆਪਣੀ YouTube ਤੇ ਲੌਗਇਨ ਨਹੀਂ ਕਰਿਆ ਵਾ, ਉਹ ਸਬਸਕ੍ਰਾਈਬ ਕਰਨ ਲੱਗਦਾ ਉੱਤੇ ਮੈਂ ਕਹਿ ਦਿੰਦੇ ਆ ਵੀ ਇਹ ਨਾ ਲੌਗਇਨ ਕਰੋ। ਐਕਚੁਅਲੀ ਗੱਲ ਐਦਾਂ ਨਾ, ਹੁਣ ਚੈਨਲ ਬਣਾਉਣ ਦੀ ਤਾਂ ਹੁਣ ਇਹਨੇ Gmail ਦਾ ਅਕਾਊਂਟ ਬਸ ਬਣਾਉਣਾ ਦਿੱਤਾ ਪਾਏ, ਦੋ ਚਾਰ ਉਹ ਥੋੜਾ 31 ਮਾਰਚ ਕਰਕੇ ਬੈਂਕ ਵਾਲਿਆਂ ਨੇ ਨੀ ਆਈ ਗਈ ਦਿੱਤੀ, ਹੁਣ ਕਹਿੰਦੇ ਗੱਲਬਾਤ ਹੋ ਜੂਗੀ। ਬਲਕਰਨ ਚੱਕ ਪੁੱਗੇ ਉਹ ਇੱਟਾਂ ਇੱਟਾਂ ਚੱਕ ਇੱਧਰ ਤੇ, ਸੌ ਕਿੱਥੇ ਕਰਾਤਾ ਤੈਂ, ਕਰਾ ਜੇ ਮੈਂ ਤੈਨੂੰ ਲਿਸਟ ਕੱਢ ਕੇ ਦਿਖਾ ਦੀ ਤੇਰੇ ਉੱਤੇ 20 ਪੂਰੇ ਨੀ ਹੋਣੇ, ਹਾਂ ਲੋੜ ਹੈ ਪੁੱਗੇ ਨਾ ਇੱਟਾਂ, ਹਾਂ ਇੰਨੇ ਰਾਤ ਸਿੱਟ ਪਰ ਮੈਂ ਉਹ ਆ ਬਾਅਦ ਚਲ ਇਹਨੂੰ ਇਹਨੂੰ ਕੱਢ ਯਾਰ, ਇੱਧਰ ਨੂੰ ਵਿਊ ਆ ਜਿਹੜਾ ਸਿਰਾ ਆ ਰਿਹਾ ਏ, ਡੁੱਬਦਾ ਸੂਰਜ ਈਸ਼ਵਰ ਇਹਨੂੰ ਉਹ ਕਰ ਬੁੱਗੇ, ਈਸ਼ਵਰ ਜਾਂਦੀ ਨੀ ਵਿੱਚ ਨੂੰ ਪੁੱਠੇ ਪਾਸੇ ਦੇ ਮਾਰ ਲਾ ਲਈ ਮੈਂ, ਪਰਮ ਇਹਨੂੰ ਤਿਰਛਾ ਕੱਢ ਵੀਰੇ ਤਿਰਛਾ, ਐਂ ਕਿਆ ਕਰਨੀ ਆ, ਐਲੋਟ ਡੰਡਾ ਕੱਢਣਾ ਆਪਾਂ ਨੇ, ਐਲੋਟ ਪਰਾਂ ਨੂੰ ਇੱਧਰ ਨੂੰ ਟੋਆ ਕੱਢਾਂ ਐਂ। ਤਿਆਰੀ ਚੱਲ ਰਹੀ ਹੈ, ਸਦਾਈ ਹੋ ਗਿਆ ਤੁਸੀਂ ਭਾਜੀ, ਤੀਜੇ ਦਿਨ ਗਰਾਊਂਡ ਸਾਡਾ ਪੂਰਾ ਹੋ ਗਿਆ, ਗਰਾਊਂਡ ਐ ਇੱਕ ਬਟਾ ਨਾ ਫੁੱਲ ਬਟਾ ਫੁੱਲ, ਕਿੱਧਰ ਉਡਾਤੀ ਗਰਾਊਂਡ ਸਾਡਾ ਇਹਨੂੰ ਪੂਰਾ, ਹੁਣ ਤੀਜੇ ਦਿਨ ਅਸੀਂ ਆਪਣਾ ਜਿਹੜਾ ਗਰਾਊਂਡ ਹੈ ਉਹ ਪੂਰਾ ਇੱਕ ਨੰਬਰ ਬਣਾ ਲਿਆ, ਗਰਾਊਂਡ ਤੁਸੀਂ ਹੁਣ ਦੇਖ ਸਕਦੇ ਆ, ਜੇ ਕਿਸੇ ਟੀਮ ਨੇ ਸਾਡੇ ਨਾਲ ਮੈਚ ਲਾਉਣਾ ਹੋਵੇ ਨਾ ਜਦ ਮਰਜ਼ੀ ਕਨੈਕਟ ਕਰ ਸਕਦੀ, ਅਸੀਂ 5-4 ਦਿਨ ਮੜੇ ਵਾਰਮ ਅਪ ਹੋ ਜੀ ਐਂਡ ਕਰਾ ਦੇਵਾਂਗੇ, 2-3 ਬੰਦੇ ਫਾਲਤੂ ਲਿਆਓ, ਸਾਡੇ ਬੰਦੇ ਪੂਰੇ ਨਹੀਂ ਹੁੰਦੇ, ਇੱਦਾਂ ਦੇਖਾ ਦਾਂਗੇ ਦੂਜੀ ਟੀਮ ਜਿੰਦੇ, ਇਹਦਾ ਗਰਾਊਂਡ ਆ ਤੁਸੀਂ ਦੇਖ ਸਕਦੇ ਵੀ ਇਹ ਉਹੀ ਗਰਾਊਂਡ ਹੈ, ਚੈੱਕ ਕਰ ਸਕਦੇ ਆ ਲੋ, ਓਏ ਬਿੰਦੇ ਉਹ ਮੇਰੀ ਗੱਲ, ਹਾਂ ਉਧਰ ਸਟੋਰੀ ਪੈ ਰਹੀ ਹੈ, ਸਟ੍ਰੀਕ ਭੇਜੀ ਜਾਂਦੀ, ਇਹਨਾਂ ਨੂੰ ਉਹ ਇਹਨਾਂ ਨੂੰ ਖਿਲਾ ਲਈਏ, ਬਾਅਦ ਚੋਂ ਆਪਾਂ ਇਹਨਾਂ ਨਾਲ ਚੁਕਾ ਦੂੰਗੇ ਆਹ ਸਮਾਨਾ ਜਿਹਾ, ਬੰਦੇ ਆਈ ਕੱਲੇ ਕੱਲੇ ਕੋਈ
ਇੱਕ ਦੇ ਭਾਈ ਦਾ ਮੰਗਣਾ ਆ ਉਹ ਡੱਬੇ ਵੰਡਣ ਦੇ ਵੀ ਪਤਾ ਨਹੀਂ ਕਿੰਨੇ ਕ ਡੱਬੇ ਵੰਡਣੇ ਆ ਤੇ ਫੇਰ ਡੱਬੇ ਵੰਡਣੇ ਆ ਕਿੰਨੇ ਕ ਬੰਦੇ ਕਰੀਆ ਨੇ ਇੱਕ ਦੀ ਡੈਡੀ ਦੀ ਰਿਟਾਇਰਮੈਂਟ ਤੀ ਜੀ ਉਹ ਸਾਧਮਾ ਲੱਗ ਗਿਆ ਵੰਡੀ ਜਾਂਦਾ ਜੀ ਉਹ ਪਿੰਡ ਨੂੰ ਸਾਧਮਾ ਲੱਗ ਗਿਆ ਵੀ ਸੋਨੇ ਦੀ ਮੁੰਡੀ ਉਹ ਸੋਨੇ ਦਾ ਅੰਡਾ ਗਿਆ ਵੀ ਜਿਹੜਾ ਮੁੰਡੀਓ ਦੱਸੀ ਜਾਂਦਾ ਬੈਲੀ ਮੁੰਡੀਓ ਦੱਸੀ ਜਾਂਦਾ ਉਹ ਲਾ ਲੋ ਆਰ ਇੱਕ ਗੇਮ ਜੇ ਲਾਉਣੀ ਹੈ ਚਲ ਠੀਕ ਆ ਬੰਦੇ ਵੰਡ ਲੈ ठंडे का दसो किन्नी बोतल दो लीटर आली लीटर आली छेती दस ता फिर ग्राउंड च बड़न का स्वाद आऊगा माड़ा जा यार हुण तू डबई वाला शेक होके दब रहे हैं तू तो पेटी का मैच ला लवें ना ना पेटी का नहीं वीरे इन्ने नहीं है लेबर है लेबर लेबर वीरे लेबर लेबर वीरे लेबर लाली दस फिर कादा मैच लाउणा यार फटाफट ज्यादा मर्जी ला लो कोई चक्कर नहीं पानी की बोतल भी ले लो बंदी का ले आओ चल पौए दा ला लो यार आपा जेड़े हैगे आपा तां खेलीए एक एक पौए दा ला लो कल नूं तां सारे ने आ जाना अज्जे थोड़ा जिहा बंदे बिजी है साडे कल नूं तां बंदे ने पहुंच जाना तां मर्जी गेम दा पकाइए असीं तां बैरीकेड लिया के रखे वे ते इधर ਵੀ ਸਾਨੂੰ ਸ਼ਾਇਦ ਲਾਉਣੇ ਪੈਣੇ ਇੰਨੇ ਜ਼ਿਆਦਾ ਘੱਟ ਆਪਣੇ ਪਿੰਡ ਦਾ ਸਟਾਰ ਵੀ ਦਿਖਾਦੇ ਜਾ ਰਹੇ ਆ ਬਹੁਤ ਤੇਜ਼ ਜਾ ਰਹੇ ਆ ਪੱਲੇ ਉਹ ਜੈਜੀ ਵੀ ਇਹਨਾਂ ਕੈਮਰੇ ਦੀ ਕੈਪਚਰਿੰਗ ਹੈਗੀ ਨਹੀਂ ਚਲ ਬੰਦੇ ਵੰਡੋ ਯਾਰ ਬੰਦੇ ਵੰਡੋ ਬਾ ਬੰਦੇ ਹੁਣ ਦੇਖ ਲੋ ਬੰਦੇ ਵੰਡੋ ਚੱਲ ਦੱਸ ਕਿਹਨੂੰ ਕਰਨਾ ਤੈਂ ਮੈਂ ਤਾਂ ਕੁਝ ਜਿੱਕਣਾ ਕੋਈ ਦੁਕਾਨ ਨਾ ਕਰ ਲੈ ਤੂੰ ਲਾਲੀ ਹੋ ਜਾ ਮੇਰੇ ਕਿਨੀਆਂ ਦੋਹੇ ਕਰ ਦੇ ਚੱਲ ਹੁਣ ਸਾਡਾ ਜਿਹੜਾ ਮੈਚ ਲੱਗਣ ਲੱਗਿਆ ਮੈਚ ਕਿੰਨੇ ਦਾ ਲਾਉਣਾ ਹੈ 25 ਦਾ ਹੈ 25-25 ਵਾਲਾ ਸਟੈਮਿਨਾ ਨਹੀਂ ਹੈਗਾ ਤੇ ਤੁਹਾਨੂੰ ਸਹੀ ਗੱਲ ਦੱਸਾਂ ਉਹ 10-15 ਦਿਨ ਤੱਕ ਬਾਅਦ ਲਾਈ 25-25 ਵਾਲਾ 15 ਦਾ ਰੱਖ ਲਈਏ 15 ਤੇ ਗੇਮ ਕਰ ਲਈਏ 15 ਤੇ ਅੱਪ ਹੈ ਲੈ ਵੀ ਅਸੀਂ ਹੈਗੇ ਹਾਂ 3 ਜਣੇ ਉੱਧਰ ਹੈਗੇ 2 ਜਣੇ ਮੈਚ ਕਹਦਾ ਇਹ ਮੈਚ ਹੈਗਾ ਠੰਡੇ ਦਾ ਠੰਡੇ ਪਾਣੀ ਦਾ ਹੀ ਆ ਓਹੋ ਮੈਚ ਠੰਡੇ ਪਾਣੀ ਦਾ ਹੀ ਆ ਜਿਹੜਾ ਵੀ ਬੰਦਾ ਹਾਰ ਗਿਆ ਉਹ ਘਰ ਤੇ ਆਪਣੇ ਠੰਡੇ ਪਾਣੀ ਦੀ ਬੋਤਲ ਲੈ ਕੇ ਆਊਗਾ ਹੁਣ ਮੈਚ ਸ਼ੁਰੂ ਹੋਊਗਾ ਸਾਡੇ ਕੋਲ ਬੰਦੇ ਘੱਟ ਹੈ ਮੈਚ ਤਾਂ ਸਾਤੇ ਦਿਖਾਇਆ ਨਹੀਂ ਜਾਣਾ ਪਰ ਤੁਹਾਨੂੰ ਮੈਚ ਖਤਮ ਹੋਣ ਦੇ ਬਾਅਦ ਇਹ ਜ਼ਰੂਰ ਦੱਸ ਦਿੱਤਾ ਜਾਊਗਾ ਵੀ ਜਿੱਤ ਹਾਰ ਕਿਹਦੀ ਹੋਈ ਹੈ 15 ਪੁਆਇੰਟਾਂ ਦਾ ਮੈਚ ਹੈ ਹੁਣ ਅਸੀਂ ਰੱਖਣ ਲੱਗੇ ਹਾਂ ਉਹਦੇ ਬਾਅਦ ਤੁਹਾਨੂੰ ਦੱਸਾਂਗੇ ਹੁਣ ਚੱਲਦੇ ਮੈਚ ਦੇ ਵਿੱਚ 5-2 ਹੋ ਗਏ 2-5 ਇਹਨਾਂ ਦੇ ਪਰ ਇੱਦਾਂ ਡਬਈ ਵਾਲੇ ਛੇਕ ਦੇ ਹਾਲਾਤ ਦੇਖ ਲਓ ਤੁਸੀਂ ਇਹ ਪਹਿਲੇ ਦਿਨ ਖੇਲਣ ਲੱਗੇ ਅੱਜ ਹਲੇ ਕਹਿੰਦਾ 15-25 ਦਾ ਮੈਚ ਲਾਉਣਾ ਦੇਖ ਲੋ ਤੁਸੀਂ ਹਾਲਾਤ ਦੇਖ ਲੋ ਮੈਚ ਜਿਹੜਾ ਅੱਧ ਵਿਚਾਲੇ ਬੰਦ ਹੋ ਗਿਆ ਮੌਸਮ ਦੀ ਖਰਾਬੀ ਕਰਕੇ ਮੈਚ ਬੰਦ ਕਰਨਾ ਪਿਆ ਲੱਗਦਾ ਵੀ ਮੀਂਹ ਆਉਣ ਵਾਲਾ ਲੱਗਦਾ ਜਿਹੜਾ ਮੀਂਹ ਆਉਣ ਵਾਲਾ ਮੌਸਮ ਦੀ ਖਰਾਬੀ ਕਰਕੇ ਤੁਰੰਤ ਮੈਚ ਨੂੰ ਜਿਹੜਾ ਰੋਕਣਾ ਪਿਆ ਅੱਜ ਤਾਂ ਗਰਾਊਂਡ ਚੈੱਕ ਕਰਕੇ ਦੱਸਣਗੇ ਜਵਾਬ ਮੰਗ ਰਿਹਾ ਤੈਨੂੰ ਮਨ ਤੋਂ ਸਮਝ ਨਹੀਂ ਲੱਗੀ ਜਵਾਬ ਇਹਦੀ ਭਾਸ਼ਾ ਹੀ ਹੋਰ ਹੈ ਹੁਣ ਪਤਾ ਨਹੀਂ ਲੱਗਦਾ ਕੀ ਬੋਲ ਰਿਹਾ ਉਰਦੂ ਬੋਲਦਾ ਕੀ ਬੋਲ ਸਮਝ ਨਹੀਂ ਲੱਗਦੀ ਬਈ ਕੀ ਆਉਂਦੀ ਫਿਰ ਉਹ ਤਾਂ ਉੱਥੇ ਕੈਬਨ ਚ ਪੁੱਛ ਕੇ ਆ ਵੀ ਕੀ ਬੋਲਦੇ ਜੀ ਮੈਂ ਆ ਤੁਹਾਡੇ ਦੋ ਹੈਗੇ ਬਿਲਕੁਲ ਫਰੈਸ਼ ਨਵੇਂ ਪਲੇਅਰ ਮੀਨਿਕ ਦਾ ਕਿ ਵੀ ਚੰਡੇ ਜਾਣਗੇ ਪੂਰੇ ਪਰ ਜੇ ਆਉਣਗੇ ਰੋਜ਼ ਆ ਜੇ ਕਰਿਓ ਯਾਰ ਆਉਨੇ ਰੋਜ਼ ਬਾਈ ਆਉਂਦਾ ਨਹੀਂ ਕੋਈ ਇਹੋ ਜਿਹੇ ਹਾਲਾਤ ਆ ਸਾਡੇ ਪਿੰਡ ਦੇ ਬਾਈ ਆ ਬੰਦਾ ਸਪੈਸ਼ਲ ਯਾਰ ਇਹਦੇ ਜਿੱਦਾਂ ਕਿ ਵੀ ਦੇਣਦਾਰ ਨਹੀਂ ਤੇ ਡਬਈ ਤੇ ਵਾਲੀਬਾਲ ਦੇ ਮੈਚ ਖੇਲਣ ਆਇਆ ਏ ਪਰ ਸਾਡੇ ਪਿੰਡ ਦਾ ਕੋਈ ਦੋ ਡਿੰਗਾ ਪੱਟ ਕੇ ਨਹੀਂ ਬਾਈ ਆ ਰਿਹਾ ਮੈਂ 3 ਘੰਟੇ ਦਾ ਸਫ਼ਰ ਵੀ ਪੂਰਾ ਕਰਕੇ ਆ ਗਿਆ ਜਹਾਜ਼ਮਾ ਬਸ ਕਹਾਂ ਤਾਂ ਜਮੀ ਨਹੀਂ ਗੱਲ ਕਰ ਪਰ ਇੱਥੇ ਤੇ ਕੋਈ ਉਹ ਸਾਹਮਣੇ ਸਾਡਾ ਪਿੰਡਾ ਹਾਲਾਤ ਇਹ ਹਾਲਾਤ ਦੇਖੋ 3 ਘੰਟੇ ਦਾ ਸਫ਼ਰ ਕਰਕੇ ਆ ਗਿਆ ਗਿਰ ਗਿਆ ਉਹ ਸਾਹਮਣੇ ਸਾਡਾ ਪਿੰਡ ਹੈ ਉਹ ਦੇਖ ਲਓ ਦੋ ਡਿੰਗਾ ਪਰ ਹੈ 3 ਘੰਟੇ ਦਾ ਜਹਾਜ਼ ਤੇ ਸਫ਼ਰ ਕਰਕੇ ਆਇਆ 4 ਘੰਟੇ ਦਾ ਅੰਬਰਸਰ ਦਾ 에어ਪੋਰਟ ਪਾਤੇ ਰਸਤੇ ਦਾ ਉਰੇ ਦਾ 4 ਘੰਟੇ ਦਾ ਰਸਤਾ ਦਾ ਪਰ ਉਹ ਦੋ ਡਿੰਗਾ ਪਤਾ ਉਰੇ ਤੱਕ ਨਹੀਂ ਕੋਈ ਆ ਰਿਹਾ ਹੁਣ ਤੁਸੀਂ ਆਪ ਦੇਖੋ ਕਿੰਨੀ ਸ਼ਰਮ ਵਾਲੀ ਗੱਲ ਹੈ 4 ਮਿੰਟ ਦੇ ਪਿੰਡ ਤੂੰ ਵੀ ਬੋਲ ਲੈ ਹੁਣ ਜਮਾ ਡੁੱਬਣ ਵਾਲੀ ਗੱਲ ਹੈ ਯਾਰ ਇਹ ਹੱਦ ਗਈ ਹੈ